ਹਾਂਜੀ ਮਿੱਤਰੋ, ਕਿੱਦਾਂ? ਠੀਕ ਠਾਕ ਸਾਰੇ। ਤਾਂ ਪਤੰਗ ਆਪਾਂ ਲੱਗੇ ਹੁਣ ਉਡਾਉਣ। ਆਹ ਪਤੰਗ ਆਪਾਂ ਚੂਜ਼ ਕੀਤਾ ਹੈ, ਠੀਕ ਹੈ। ਇਹ ਪਤੰਗ ਨਾਲ ਆਪਾਂ ਹੁਣ ਪੇਚਾ ਪਾਵਾਂਗੇ। ਪਤੰਗ ਸਾਡਾ ਕਮਜ਼ੋਰ ਜਿਹਾ ਥੋੜ੍ਹਾ ਜਿਹਾ, ਕੰਨੀ ਲਈ ਆਪਾਂ 6 ਕੱਢ ਲਏ ਆ, ਠੀਕ ਹੈ। ਤਾਂ ਆਹ ਸਾਡੇ ਕੋਲ ਡੋਰ ਆ, ਇਹ ਡੋਰ ਦੇ ਨਾਲ ਆਪਾਂ ਵਿੱਚ ਪੰਨੀ ਪਾ ਕੇ ਤਾਂ ਪੇਚਾ ਲਾਉਂਦੇ ਹਾਂ। ਦੇਖਦੇ ਹਾਂ ਫਿਰ ਕਿੱਦਾਂ ਕੀ ਬਣਦਾ, ਠੀਕ ਹੈ। ਪੰਨੀ ਹਮੇਸ਼ਾ ਡਬਲ ਪਾਉਣ ਦੀ ਕੋਸ਼ਿਸ਼ ਕਰਿਆ ਕਰੋ ਪੰਨੀ, ਕਿਉਂਕਿ ਜਦੋਂ ਆਪਾਂ ਸਿੰਗਲ ਪਾ ਲੈਂਦੇ ਨਾ, ਕਈ ਵਾਰੀ ਪੇਚਾ ਪਿਆ ਹੁੰਦਾ ਸਿੰਗਲ ਜਿਹੜੀ ਆ ਟੁੱਟ ਜਾਂਦੀ ਆ। ਇਸ ਲਈ ਡਬਲ ਜਿਹੜੀ ਹੁੰਦੀ ਡਬਲ ਬੈਸਟ ਹੁੰਦੀ ਹੈ। ਇਸ ਕਰਕੇ ਹੁਣ ਆਪਾਂ ਜਿੱਦਾਂ 6 ਆਪਾਂ ਕਰ ਲਏ ਸੀਗੇ, ਹੁਣ ਇੱਧਰ ਨਾਲ ਪਾਉਣ ਲੱਗੇ ਹਾਂ। ਜਿਹੜੀਆਂ ਪਹਿਲਾਂ ਵੀ ਨੈੱਟ 'ਤੇ ਵੀਡੀਓ ਪਈਆਂ ਨਾ YouTube 'ਤੇ ਜ਼ਰੂਰ ਦੇਖਿਓ। ਅੱਛਾ, ਉਹਦੇ 'ਚ ਆਪਾਂ ਰਿਵਿਊ ਕੀਤਾ ਹੋਇਆ ਕਿ ਡੋਰ ਕਿਹੜੀ ਵਧੀਆ ਹੈ ਕਿਹੜੀ ਘਟੀਆ ਆ, ਜ਼ਰੂਰ ਦੇਖਿਓ ਵਿਊ। ਉਹ ਵੀ ਜਿੱਦਾਂ ਅਸੀਂ ਆ ਕਾਟਨ ਮੱਝ ਦਾ ਪਾਂਡਾ ਡੋਰ ਲਿਆਂਦੀ ਸੀਗੀ ਆਪਾਂ, ਸਤਰੰਗੀ ਡੋਰ ਜਿਹਨੂੰ ਕਹਿ ਦਿੰਦੇ ਪੰਜਾਬੀ 'ਚ ਆਪਾਂ। ਇਹ ਕੁਝ ਖਾਸ ਰਿਵਿਊ ਨਹੀਂ ਸੀ ਜਿੱਦਾਂ ਇਹਦਾ। ਪਤੰਗ ਬਹੁਤ ਕਟਾਏ ਆਪਾਂ ਇਹਦੇ ਨਾਲ। ਦੁਕਾਨ ਵਾਲੇ ਨੇ ਤਾਂ ਸਾਨੂੰ ਇਹ ਗੱਲ ਕਹੀ ਸੀ ਕਿ ਚਾਰ ਪਤੰਗਾਂ ਪਿੱਛੇ ਤੁਹਾਡੇ ਪਤੰਗ ਘੱਟ ਆਊਗਾ, ਲੇਕਿਨ ਦੁਕਾਨ ਵਾਲਿਆਂ ਨੇ ਤਾਂ ਇਹ ਗੱਲ ਕਹੀ ਸੀਗੀ ਕਿ ਜਿੱਦਾਂ ਤੁਹਾਡੇ 4 ਪਤੰਗਾਂ ਪਿੱਛੇ ਪਤੰਗ ਘੱਟ ਹੋਊਗਾ, ਪਰ ਸਾਡੇ ਬਹੁਤ ਪਤੰਗ ਘੱਟ ਹੋਏ ਆ। ਅਸੀਂ 1-2 ਪਤੰਗ ਕੱਟੇ ਆ, ਬਾਕੀ ਸਾਰੇ ਕਟਾਏ ਹੀ ਆ। ਇਸ ਕਰਕੇ ਜਦੋਂ ਬਸੰਤ ਪੰਚਮੀ ਤੁਸੀਂ ਮਨਾਉਣੀ ਹੈ ਨਾ, ਤਾਂ ਡੋਰ ਵਧੀਆ ਲੈ ਕੇ ਆਇਓ ਤੁਸੀਂ, ਕੋਈ ਬੇਇੱਜ਼ਤੀ ਨਾ ਆਪਣੀ ਕਰਾਇਓ। ਡੋਰ ਵਧੀਆ ਹੋਵੇ ਤਾਂ ਪਤੰਗ ਘੱਟ ਹੁੰਦੇ ਆ। ਬਾਕੀ ਟੈਕਨੀਕ ਕਹਿ ਦਿੰਦੇ, ਟੈਕਨੀਕ ਇਹਦੇ 'ਚ ਕੋਈ ਨਹੀਂ ਹੁੰਦੀ, ਕਿ ਲੱਗਾ ਹੀ ਦਾ ਹੁੰਦਾ ਤੁਹਾਡੀ ਡੋਰ ਜਦੋਂ ਵਧੀਆ। ਹੁਣ ਪਲਾਸਟਿਕ ਦੀ ਡੋਰ ਮੂਹਰੇ ਤੁਸੀਂ ਧਾਗੇ ਨਾਲ ਕੀ ਕਰ ਲਓਗੇ, ਠੀਕ ਹੈ ਨਾ। ਇਸ ਕਰਕੇ ਅੱਜ ਹਵਾ ਬਹੁਤ ਜ਼ਿਆਦਾ ਚੱਲਦੀ ਆ, ਹਵਾ ਅੱਜ ਬਹੁਤ ਚੱਲਦੀ ਆ। ਮੈਂ ਕਿਹਾ ਚੱਲ ਦੇਖਦੇ ਹਾਂ ਅੱਜ ਕੀ ਬਣਦਾ। ਤਾਂ ਮੈਂ ਕਿਹਾ ਅੱਜ ਆਹ ਕੰਨੀ ਆ, ਇੱਥੇ ਆਪਾਂ ਕੰਨੀ ਇੱਦਾਂ ਪਾ ਲੈਣੀ ਆ। ਪਤੰਗ ਸਾਡਾ ਰੈਡੀ ਹੋ ਗਿਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਕਰਦੇ ਹਾਂ, ਪੇਚਾ ਪਾਉਂਦੇ ਹਾਂ ਇਹਦੇ ਨਾਲ ਆਪਾਂ। ਜਾਂ ਤਾਂ ਮਤਲਬ ਸਾਡਾ ਕੱਟ ਹੋ ਜੂ, ਜਾਂ ਤਾਂ ਕੱਟ ਦਾਂਗੇ, ਕੰਮ ਇੱਕ ਹੀ ਹੋਣਾ। ਆਹ ਅਸੀਂ 550 ਰੁਪਏ ਦਾ ਲਿਆਂਦਾ ਸੀ ਪੈਂਡਾ ਸਤਰੰਗੀ ਡੋਰ ਦਾ। ਇਹਦੇ ਵਿੱਚ 2 ਰੀਲਾਂ ਸੀ ਕਹਿੰਦੇ ਉਹ। ਆਹ ਦੇਖ ਲਓ ਤੁਹਾਡੇ ਸਾਹਮਣੇ ਮੁੱਕਣ ਵਾਲੀ ਹੋ ਗਈ, ਮੁੱਕ ਚੱਲੀ ਤੁਹਾਡੇ ਸਾਹਮਣੇ ਹੀ ਆ। ਦੇਖ ਲਓ ਡੋਰਾਂ ਦਾ ਵੀ ਹੁਣ ਭੇਤ ਬਹੁਤ ਆ, ਕਿਉਂਕਿ ਡੋਰ ਸਸਤੀ ਜਿਹੜੀ ਹੁੰਦੀ ਆ ਉਹ ਘਟੀਆ ਹੁੰਦੀ, ਅਤੇ ਜਿਹੜੀ ਮਹਿੰਗੀ ਹੁੰਦੀ ਉਹਦੇ ਵਿੱਚ ਵੀ 2 ਨੰਬਰ ਹੀ ਕਰ ਦਿੰਦੇ ਆ। ਇਹ 550 'ਚ 2000 ਮੀਟਰ ਗਿਆ ਸੀ ਉਹਨੇ, ਅਤੇ ਜਿਹਦੇ ਵਿੱਚੋਂ ਵੀਰ ਮੇਰੇ ਹਿਸਾਬ ਨਾਲ 1000 ਮੀਟਰ ਹੀ ਨਿਕਲੀ ਹੋਣੀ ਆ। ਚਲੋ ਹੁਣ ਦੇਖਦੇ ਹਾਂ, ਕਰਦੇ ਹਾਂ ਕੰਮ ਕਰ। ਹੋਰ ਮੈਂ ਵੀਡੀਓ ਬਣਾ ਰਿਹਾ ਆਪਣਾ ਚੈਸਟ ਮਾਊਂਟਨ ਲਾ ਕੇ ਨਾ, ਉਹਦੇ ਨਾਲ ਵੀਡੀਓ ਸ਼ੂਟ ਕਰਦਾ ਪਿਆ। ਦੇਖੋ ਮੇਰੇ ਹੈਂਡ ਚੈਸਟ ਮਾਊਂਟਨ ਲਾਇਆ ਹੋਇਆ, ਮੈਂ ਉਹਦੇ 'ਚ ਵੀਡੀਓ ਰਿਕਾਰਡ ਕਰਦਾ ਪਿਆ। ਮੇਰੇ ਨਾਲ ਕੋਈ ਜਿੱਦਾਂ ਦੂਜਾ ਬੰਦਾ ਮੇਰਾ ਸਹਿਯੋਗੀ ਨਹੀਂ ਹੈਗਾ ਜੋ ਮੇਰੀ ਹੈਲਪ ਕਰਦਾ, ਜਿਹਨੇ ਕੈਮਰਾ ਫੜਿਆ ਆ। ਕੈਮਰਾ ਫੜੀ ਚੈਸਟ ਦੇ ਨਾਲ ਮੈਂ ਕੀਤਾ ਹੋਇਆ ਆ। ਜਿਹਦਾ ਵੀ ਲਿੰਕ ਤੁਹਾਡਾ ਡਿਸਕ੍ਰਿਪਸ਼ਨ 'ਚ ਦੇ ਦੂੰਗਾ, ਜੇ ਕਿਸੇ ਨੇ ਦੇਖਣਾ ਹੋਇਆ ਤਾਂ ਲੈਣਾ ਤਾਂ ਲੈ ਲਿਓ। 200-300 ਰੁਪਏ ਦਾ ਆਉਂਦਾ, 300 ਰੁਪਏ ਦਾ ਮੰਗਾਇਆ ਸੀਗਾ ਮੈਂ ਇਹ। ਜਿੱਦਾਂ ਤੁਸੀਂ ਕੋਈ ਵੀ ਚੀਜ਼ ਆਪਣਾ ਹੈਂਡਮੇਡ ਜਿੱਦਾਂ ਹੈਂਡ ਕੈਰੀ ਕਰਦੇ ਹਾਂ, ਕੋਈ ਹੈਂਡ ਦਾ ਦੇਣਾ ਹੁੰਦਾ ਵਿਊ ਵੀ ਆ ਨਾ, ਉਹਦੇ ਕਰਕੇ ਤੁਹਾਡਾ ਵਧੀਆ ਹੁੰਦਾ। ਜਿੱਦਾਂ ਕੋਈ ਬਾਈਕ ਬੂਈਕ ਵੀ ਬੰਦਾ ਚਲਾਉਂਦਾ, ਚੈਸਟ ਨਾਲ ਲਾ ਕੇ ਜਿੱਦਾਂ ਵਧੀਆ ਵਿਊ ਮੂਹਰੇ ਬਣ ਜਾਂਦਾ। ਉਹ ਦੇਖੋ ਹਵਾ ਹੈਗੀ ਇੱਧਰਲੀ। ਹੁਣ ਅਸੀਂ ਦੇਖਦੇ ਹਾਂ ਕੀ ਬਣਦਾ ਸਾਡਾ। ਪੇਚਾ ਲਾਉਣੇ ਪੈਣਾ, ਪੇਚਾ। ਹਵਾ ਹੈਗੀ ਆ ਮਿੱਤਰੋ ਇੱਧਰਲੀ, ਇਸ ਦਿਸ਼ਾ ਦੀ ਹਵਾ ਆ, ਉਹਦੇ ਕਰਕੇ ਫਿਰ ਅਸੀਂ ਦੇਖਦੇ ਹਾਂ ਕੀ ਬਣਦਾ ਮਾਹੌਲ। ਪਤੰਗ ਕੋਈ ਐਕਚੁਅਲੀ ਹੁਣ ਉੱਡ ਨਹੀਂ ਰਿਹਾ ਹੈਗਾ, ਹਵਾ ਹੈਗੀ ਤਿਰਛਵੀਂ। ਹਵਾ ਤਿਰਛਵੀਂ ਹੋਣ ਕਰਕੇ ਨਾ ਥੋੜ੍ਹਾ ਜਿੱਦਾਂ ਕੋਈ ਇੰਨਾ ਪਤੰਗ ਉੱਡਦਾ ਨਹੀਂ ਪਿਆ ਹੈਗਾ। ਚਲੋ ਦੇਖਦੇ ਹਾਂ, ਆਪਾਂ ਕਰਦੇ ਹਾਂ ਸ਼ੁਰੂ। ਮਿੱਤਰੋ ਡੋਰ ਆਪਾਂ ਇੱਥੇ ਸੈੱਟ ਕਰ ਦਿੱਤੀ ਆਪਣੀ, ਕਿਉਂਕਿ ਮੈਂ ਇਕੱਲਾ ਹੀ ਪਤੰਗ ਉਡਾ ਰਿਹਾ। ਆਹ ਸਾਡਾ ਪਤੰਗ ਆ। ਦੇਖਦੇ ਹਾਂ
ਆ ਜਾ। पतंग हमारा एक्चुअली सेट नहीं है इसलिए गाइस थोड़ा ये कर रहा है, नखरे कर रहा है ये। तो गाइस इसमें ना थोड़ा हवा का चक्कर पड़ रहा है, हवा इधर से निकल रही है तो हम इसमें इतने मित्र हम ना ਆਪਾਂ ਹੁਣ ਟੇਪ ਲਾ ਦੇਣੀ ਹੈ। ਹਵਾ ਕੋਈ ਨਿਕਲਦੀ ਇੱਥੇ, ਟੇਪਾਂ ਆਪਣੇ ਕੋਲ ਰੱਖੀਆਂ ਆਪਾਂ ਸਪੇਅਰ, ਟੇਪ ਆਪਾਂ ਇੱਥੇ ਲਾ ਦੇਣੀ ਹੈ ਆਪਾਂ ਹੁਣ। आजा। ਹੁਣ ਮਿੱਤਰੋ ਦੇਖਦੇ ਆ ਪਤੰਗ ਉੱਡਦਾ ਕਿ ਨਹੀਂ ਉੱਡਦਾ। ਆ ਵੀ ਚੀਜ਼ ਦਾ ਨਾ ਕਮਜ਼ੋਰ ਆ, ਇਸ ਕਰਕੇ ਥੋੜਾ ਜਿਹਾ ਕਰਦਾ ਇਦਾਂ ਇਹ। हवा चेंज अज है ना। हाँ आजा चढ़ा। हाँ हले डोर चक्की डोर चक्की डोर चक्की डोर चक्की डोर। पतंग मित्रों साडा उड़ गया आ, हुण ये पेचा लावांगे वो पतंग नाल। जे साडी डोर उस तक गई फिर ये पेचा लावांगे, नहीं तो पतंग साडा फस जाना। ले गाइस पतंग हमारा फंस गया मित्रों, पतंग फंस गया अपना, वो निकल गया। पतंग हमारा सेट नहीं है एक्चुअली। पतंग जो साडा ना मित्रों सही नहीं है, इसलिए पतंग थले ला ली है। मैं कहना फट जाऊ और फस गया। नहीं लाना आ गया आ गया आ गया। हाँ फस गया फस गया। वो नहीं जान नहीं देना मित्रों। पतंग साड़ा फस गया देखो।